पाकिस्तानी सीरियल किलर, सीरियसली? कि जितने बच्चे अगवा किए सारे ही मार दिए या कोई बच भी गए? कौन कहता है कि मैंने 100 बच्चे नहीं मारे, मगर तफ्तीश इस बात पे हो रही है कि 100 बच्चे क्यों मारे। मेरे वालों दोनों सारे जी प्यार भरी सत श्री अकाल। उम्मीद करता हूं सारे ने बहुत ही कैंट होंगे। जी अज की वीडियो आ वो एक फिल्म का ट्रेलर आ, पाकिस्तानी एक लेटेस्ट फिल्म आ रही है, वह ट्रेलर जरा रिलीज़ होया कुछ क दिन पहला, तो मैनू पता लगा अज किसी ही एक तुहाडे विचों ही किसी फॉलोअर्स ने अपन इंस्टाग्राम का जरा ये लिंक भेजा तो मैं ये देखिया। सो जावेद इकबाल ये नाम है जी, लाहौर तो यह शख्स बिलोंग करता सी। यह है कौन ए मैनू पक्का तो पता नहीं, पर एक जेकर ये नाम से फिल्म है तो इट मीन ये कोई वड्डी शख्सियत होएगा। सो अज पहले आप गूगल है जरा पूछते हैं कि भई ये जावेद इकबाल पाकिस्तानी सीरियल किलर, सीरियसली? जावेद इकबाल सीरियल किलर कन्फेस टू सेक्सुअल अब्यूज एंड मर्डर, थोड़ी शिट मैन। ओ यार कौन 100 तो 100 बच्चों को कहते इन्हें मारिया, सीरियल किलर सी, वाए। ओके सो पर ये तो फिल्म आ रही है, ये नाम से फिल्म आ रही है, जेकर फिल्म आ भी रही है तो नाम से क्यों आ रही है यार। सो गाइज वेलकम बैक टू अवर चैनल जिदा नाम पंजाबी रील टीवी। मेरा नाम है सनमीत सिंह, मैंने देख रहे हैं इस टाइम अपने फोन की स्क्रीन पर। वीडियो शुरू करने तो पहले अपने इस चैनल में पंजाबी रील टीवी जो स्क्रीन पर देख रहे हैं इन करना सब्सक्राइब, हिट द बैल आइकन एज़ वेल द नोटिफिकेशन तुहाडे फोन तुहानू मिल जाए, एंड पंजाबी रील टीवी अपना इंस्टाग्राम इन्हें भी करना फॉलो। सो वीडियो जी आप शुरू करते हैं सीधा बिना किसी देरी तो। सो आ जाओ। लाहौर शहर की आबादी 2 करोड़ होनी है, 2 करोड़ में से 80 लाख तो मर्द होंगे, 80 लाख में 20 लाख शादीशुदा होने हैं, उन 20 लाखों के 10 लाख बच्चे होंगे, उनमें से 5 लाख स्कूल जाते होंगे, उनमें से 500 हर साल गायब हो जाते हैं, पर किसी को परवाह नहीं होती क्योंकि हर साल मजीद 1 लाख बच्चा होर पैदा हो जाता है। सिर्फ दाता साहब मीनारे पाकिस्तान और बीबी पाक दामन के मज़ार जिन थानों में आते हैं ना, उनका डेटा चेक कराएं कि 1 महीने में वहाँ से कितने बच्चे गायब होते हैं, तो हम के टाट हो जाने हैं, पर क्या परवाह ही नहीं है। और कौन कहता है कि मैंने 100 बच्चे नहीं मारे, मगर तफ्तीश इस बात पे हो रही है कि 100 बच्चे क्यों मारे। वो बगैर तो असल सवाल तो पूछो, असल सवाल ये है कि आया 100 ही बच्चे मारे या ज्यादा मारे, कल्ले मारे या नाल कोई होर भी था। और सबसे यार एक मिनट, जिस ढंग नाल इस बंदे दी जिहड़ी एक इंट्रो जी दिखाई है फिल्म जो, वाकई इस एटीट्यूड दा बंदा सीगा, मतलब जिस ढंग नाल क्वेश्चन अगे पूछ रहा कि पूछो ये कि 100 ही बच्चे मारे सी या 100 तो वध मारे, बहुत वड्डा इशू है एक्चुअली। अहम सवाल जो ना कोई पूछता है तो ना किसी को पूछने की इजाजत है कि जितने बच्चे अगवा किए सारे ही मार दिए या कोई बच भी गए। और जिस दिन इन बांदरों को यह पता चलना है कि उठाए गए बच्चों की तादाद मारे जाने वाले बच्चों से कई ज्यादा है, तो उस दिन सारे बा बा करेंगे। पर मुझे यकीन है कि ऐसा दिन आने से पहले मुझे जेल में फा लगा के मार देंगे। वैसे चंगा हुआ तुम्हारे साथ जो मार जो हो तुम हो ही सी लैक, चलो मेरे टूटते सारे। ओहो जावेद इकबाल 100 बच्चों का कत्ल। शिट यार, मतलब ये वीडियो ऐसे इस बंदे दे नाम ते वीडियो आ रही है, मतलब फिल्म आ रही है, क्यों? फिल्म का नाम कुछ और भी हो सकता सी, इनू इन्ना हिट खातों कर रहे हो यार। 28 जनवरी 2022 नू कहिंदे फिल्म आ रही है, सीरियल किलर है ये, यासिर हुसैन ते आयशा उमर। टॉपिक बहुत जबरदस्त है यार, मतलब ये कदों की गल हुई है, मैनू ये बारे नॉलेज नहीं है। ये जिहड़ा पाकिस्तान का सीरियल किलर सीगा इन्हें किस टाइम दे विच मतलब ये चीज़ की है, विक्टम्स 100 पीयर 100। अच्छा इनू डैथ सेंटेंस होया सी ते बंदा मर चुका है 2001 दे विच लाहौर जेल दे विच। इदी स्टोरी की है यार, ये फिल्म दे विच हुण आपां नूं इत्थों इदां तां पता नहीं लगता है ना, पर जिहड़ी चीज़ इक ने दिखाई है ना, जिहड़ा टॉपिक छेड़िया, वो बहुत ज़्यादा एक खतरनाक टॉपिक है, एक बड़ा सेंसिटिव टॉपिक है। बिकॉज आए दिन असीं इधर इंडिया पंजाब च वी अपने देखदे हां कि बच्चे चुकन वाले बहुत फिरदे है,
ਠੀਕ ਹੈ। ਬਹੁਤ ਸਾਰੇ ਬੱਚਿਆਂ ਦੀ ਕਿਡਨੈਪਿੰਗ ਹੁੰਦੀ ਹੈ, ਕਿੰਨੇ ਸੀ ਸੀ ਟੀ ਵੀ 'ਚ ਕੈਮਰੇ 'ਚ ਜਿਹੜੇ ਕੈਦ ਹੁੰਦੇ ਆ। ਕਈ ਵਾਰੀ ਜਦੋਂ ਕੋਈ ਬੱਚਾ ਚੱਕਣ ਲੱਗਦੇ ਆ ਤਾਂ ਉਹ ਚੱਕਿਆ ਨਹੀਂ ਜਾਂਦਾ, ਮਤਲਬ ਕਿ ਉਹਨਾਂ ਨੂੰ ਦੇਖ ਲੈਂਦੇ ਆ, ਫੜ ਲੈਂਦੇ ਆ, ਆਸੇ ਪਾਸੇ ਦੇ ਲੋਕ ਬੱਚੇ ਨੂੰ ਬਚਾ ਲੈਂਦੇ ਆ। ਇੱਦਾਂ ਦੇ ਜਿਹੜੇ ਸੀਨਸ ਆ ਉਹ ਚੱਲਦੇ ਰਹਿੰਦੇ ਆ। ਪਰ ਜਿਹੜੀ ਆਹ ਵਾਲੀ ਚੀਜ਼ ਹੈ ਯਾਰ, 100 ਬੱਚਿਆਂ ਨੂੰ ਉਹਨੇ ਚੁੱਕਿਆ ਅਤੇ ਉਹਨਾਂ ਨੂੰ ਮਾਰਤਾ, ਇਹ ਕਦੋਂ ਦੀ ਗੱਲ ਹੈ ਯਾਰ ਇਹ? ਸੋ ਅੱਛਾ, ਜਦੋਂ ਦੀ ਵੀ ਗੱਲ ਆ, ਬਹੁਤ ਹੀ ਗਲਤ ਗੱਲ ਹੈ। ਐਂਡ ਇਸ ਬੰਦੇ ਨੂੰ ਇਹਦੇ ਕਿਤੇ ਦੀ ਸਜ਼ਾ ਜਿਹੜੀ ਆ ਉਹ ਮਿਲ ਚੁੱਕੀ ਹੈ। ਹੁਣ ਪੂਰੀ ਸਟੋਰੀ ਕੀ ਆ ਉਹ ਤਾਂ ਮੈਨੂੰ ਪਤਾ ਨਹੀਂ ਗਾ, ਪਰ ਫਿਲਮ ਦੇ ਜ਼ਰੀਏ ਲੋਕਾਂ ਦੇ ਵਿੱਚ ਜਿਹੜੀ ਅਵੇਅਰਨੈਸ ਜਿਹੜੀ ਦਿਖਾਈ ਜਾਊਗੀ, ਐਂਡ ਦਿਖਾਇਆ ਜਾਊਗਾ ਕਿ ਇਸ ਬੰਦੇ ਦਾ ਚਿਹਰਾ ਜਿਹੜਾ ਕਿੰਨਾ ਖਤਰਨਾਕ ਸੀਗਾ। ਬਟ ਅੱਗੇ ਦੇਖੋ ਹੁਣ ਕੀ ਹੋ ਸਕਦਾ, ਕਿਉਂਕਿ ਇੱਕ ਛੋਟੇ ਜਿਹੇ ਟ੍ਰੇਲਰ ਤੋਂ ਨਹੀਂ ਆਪਾਂ ਪੂਰੀ ਸਟੋਰੀ ਨੂੰ ਬਿਆਨ ਕਰ ਸਕਦੇ ਕਿ ਇਹ ਜਿਹੜਾ ਕੀ ਕਿੱਦਾਂ ਦੀ ਫਿਲਮ ਹੋਣ ਵਾਲੀ ਹੈ। ਪੂਰੀ ਸਸਪੈਂਸ, ਇੱਕ ਪੂਰਾ ਸਸਪੈਂਸ ਇਹਨਾਂ ਨੇ ਕ੍ਰੀਏਟ ਰੱਖਿਆ ਪੂਰੀ। ਉਸ ਪ੍ਰੋਫੈਸਰ ਜਾਵੇਦ ਅਕਬਰ, ਪ੍ਰੋਫੈਸਰ, ਅੱਛਾ ਇਹ ਕੋਈ ਹੋਰ ਆ, ਠੀਕ ਆ। ਬਟ ਯਾਰ ਮੇਰਾ ਸੀਰੀਅਸਲੀ ਮਤਲਬ ਕਿ ਨਾ, ਇਹ ਬੰਦੇ ਨੂੰ ਫਾਂਸੀ ਹੋਈ ਹੈ, ਠੀਕ ਹੈ, ਕੌਜ਼ ਆਫ ਡੈਥ ਹੈ ਸੁਸਾਈਡ ਬਾਏ ਹੈਂਗਿੰਗ। ਮੈਂ ਤਾਂ ਸੱਚੀ ਮਤਲਬ ਕਿ ਬੋਲਿਆ ਹੀ ਨਹੀਂ ਜਾ ਰਿਹਾ, ਮਤਲਬ ਕਿ 100 ਬੱਚੇ ਯਾਰ, ਛੋਟਾ ਨਾਮ ਛੋਟਾ ਨੰਬਰ ਥੋੜ੍ਹਾ ਹੁੰਦਾ, ਬਹੁਤ ਵੱਡਾ ਨੰਬਰ ਹੈ 100 ਬੱਚਿਆਂ ਦਾ। ਐਂਡ ਜਿਸ ਢੰਗ ਨਾਲ ਇਹਨਾਂ ਨੇ ਦਿਖਾਇਆ ਉਸ ਬੰਦੇ ਦਾ ਐਟੀਟਿਊਡ, ਪਤਾ ਨਹੀਂ ਉਹ ਕਿੱਦਾਂ ਦਾ ਬੰਦਾ ਹੋਊਗਾ ਜਿਹੜੇ ਮਤਲਬ ਇਹਨਾਂ ਨੂੰ ਮਾਰਿਆ ਇੰਨੇ ਬੱਚਿਆਂ ਨੂੰ, ਅਤੇ ਉਹਨਾਂ ਪਰਿਵਾਰਾਂ 'ਤੇ ਕੀ ਬੀਤੀ ਹੋਊਗੀ। ਕਈ ਜਣੇ ਲੱਭਦੇ ਪਏ ਹੋਣੇ, ਸਾਡਾ ਬੱਚਾ ਨਹੀਂ ਲੱਭ ਰਿਹਾ, ਮਤਲਬ ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕੀ ਹੈ ਯਾਰ। ਸਾਡੇ ਇੰਡੀਆ 'ਚ ਪਤਾ ਕੀ ਚੱਲਦਾ, ਬੱਚੇ ਚੁੱਕ ਲੈਂਦੇ ਆ ਅਤੇ ਬਾਅਦ 'ਚ ਉਹਨਾਂ ਨੂੰ ਵੱਡੇ ਸ਼ਹਿਰਾਂ 'ਚ ਲਾਈਟਾਂ 'ਤੇ ਭੀਖ ਮੰਗਵਾਉਂਦੇ ਆ, ਉਹਨਾਂ ਦੇ ਹੱਥ ਪੈਰ ਤੋੜ ਦਿੰਦੇ ਆ ਅਤੇ ਉਹਨਾਂ ਤੋਂ ਫਿਰ ਭੀਖ ਮੰਗਵਾਉਂਦੇ ਆ। ਇੱਕ ਪੂਰਾ ਜਿਹੜਾ ਗਰੋਹ ਇਹ ਬਣ ਜਾਂਦਾ, ਇੱਕ ਪੂਰਾ ਗੈਂਗ ਬਣ ਜਾਂਦਾ, ਅਤੇ ਉਸ ਤੋਂ ਬਾਅਦ ਇਹ ਜਿਹੜੇ ਇੰਨੇ ਗਲਤ ਕੰਮ ਕਰਦੇ ਆ, ਮਤਲਬ ਕਿਉਂ ਕਰਦੇ ਹੋ ਯਾਰ? ਕਮਾਲ ਹੋਈ ਪਈ ਹੈ। ਅਸੀਂ ਹਮੇਸ਼ਾ ਇਹ ਖਬਰਾਂ ਸੁਣਦੇ ਹਾਂ ਅਤੇ ਹਮੇਸ਼ਾ ਮੈਂ ਵੀਡੀਓ 'ਚ ਵੀ ਮੇਰੇ ਖਿਆਲ ਇੱਕ ਦੋ ਵਾਰੀ ਮੈਂ ਗੱਲ ਕੀਤੀ ਹੋਈ ਹੈ ਕਿ ਬਈ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਅੱਜ ਕੱਲ੍ਹ ਕੁਛ ਨਹੀਂ ਪਤਾ ਕਿਹੜੇ ਵੇਲੇ ਕੀ ਹੋ ਜਾਂਦਾ ਅਤੇ ਕਿਸ ਬੰਦੇ ਦੇ ਮਨ ਵਿੱਚ ਕੀ ਆ, ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ। ਗੱਲ ਇਹ ਲਾਹੌਰ ਦੀ ਹੈ ਅਤੇ ਤੁਸੀਂ ਵੀ ਕਦੇ ਗੱਲ ਨਹੀਂ ਕੀਤੀ, ਨਾ ਹੀ ਮੈਨੂੰ ਕਿਸੇ ਨੇ ਪਹਿਲਾਂ ਇਹ ਸੈਂਡ ਕੀਤਾ ਟ੍ਰੇਲਰ, ਸਿਰਫ ਇੱਕੋ ਬੰਦੇ ਨੇ ਮੈਨੂੰ ਇਹ ਸੈਂਡ ਕੀਤਾ ਹੋਇਆ। ਬਟ ਮੇਰੇ ਖਿਆਲ ਜਿਹੜੀ ਲੋੜ ਹੈ ਨਾ, ਉਹ ਲੋੜ ਹੈਗੀ ਆ ਇਹੋ ਜਿਹੀਆਂ ਫਿਲਮਾਂ ਨੂੰ ਲਿਆਉਣ ਦੀ, ਇਹੋ ਜਿਹੀ ਫਿਲਮਾਂ ਦੇ ਨਾਲ ਅਵੇਅਰਨੈਸ ਜਿਹੜੀ ਆ ਪੈਦਾ ਕਰਨ ਦੀ, ਠੀਕ ਹੈ। ਜਿੱਦਾਂ ਪਾਕਿਸਤਾਨ ਦੇ ਵਿੱਚ ਅੱਗੇ ਦਸੰਬਰ ਦੇ ਵਿੱਚ ਜਿਹੜਾ ਸਕੂਲ ਦੇ ਵਿੱਚ ਅਟੈਕ ਹੋਇਆ ਸੀਗਾ, ਹੈ ਨਾ, ਉਹਦੇ ਬਾਬਤ ਵੀ ਆਪਾਂ ਕਾਫੀ ਸਾਰੀਆਂ ਵੀਡੀਓਜ਼ ਬਣਾਈਆਂ, ਅਤੇ ਇਹੋ ਜਿਹੇ ਬੰਦਿਆਂ ਦੀਆਂ ਵੀ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਯਾਰ? ਤੁਹਾਨੂੰ ਦੱਸਣਾ ਚਾਹੀਦਾ ਸੀਗਾ, ਆਪਾਂ ਪਹਿਲਾਂ ਹੀ ਇਹਦੀ ਜਿਹੜੀ ਜਿਹੜਾ ਵੀਡੀਓ ਇਹਦੇ 'ਤੇ ਬਣਾ ਲੈਣੀ ਸੀਗੀ, ਹੈ ਨਾ। ਚਲੋ ਗਾਈਜ਼, ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਐਂਡ ਜਦੋਂ ਫਿਲਮ ਆਊਗੀ, ਸਾਡੇ ਇੱਧਰ ਤਾਂ ਲੱਗਣੀ ਨਹੀਂ, ਬਟ ਹੋ ਸਕਦਾ ਕਿਤੇ ਕਿਸੇ ਓ ਟੀ ਟੀ ਪਲੈਟਫਾਰਮ 'ਤੇ ਆ ਜਾਏ ਅਤੇ ਆਪਾਂ ਦੇਖ ਲਈਏ, ਅਤੇ ਉਹਦਾ ਰਿਵਿਊ ਵੀ ਮੈਂ ਤੁਹਾਡੇ ਨਾਲ ਕਰ ਸਕਦਾ। ਬਾਕੀ ਜਿਹੜਾ ਮਿਊਜ਼ਿਕ ਸੀਗਾ, ਹੁਣ ਮੈਨੂੰ ਸਮਝ ਨਹੀਂ ਆ ਰਹੀ ਟੋਪਿਕ ਹੀ ਇੰਨਾ ਉਹ ਸੈਂਸਿਟਿਵ ਜਿਹਾ ਸੀਗਾ, ਮੇਰਾ ਧਿਆਨ ਮੇਨ ਸਟੋਰੀ ਵੱਲ ਸੀਗਾ, ਉਹਦੇ ਬੰਦੇ ਦੇ ਗੱਲਾਂ ਵੱਲ ਸੀਗਾ, ਮਿਊਜ਼ਿਕ ਵਗੈਰਾ। ਚਲੋ ਦੇਖਦੇ ਹਾਂ ਕਿ ਜਿੱਦਾਂ ਇੱਕ ਸਸਪੈਂਸ਼ੀਅਲ ਮੂਵੀ ਜੀ ਹੁੰਦੀ ਹੈ, ਕੋਈ ਉੱਦਾਂ ਦਾ ਮਿਊਜ਼ਿਕ ਮੈਨੂੰ ਸੁਣਨ ਨੂੰ ਮਿਲਿਆ। ਬਾਕੀ ਸਟੋਰੀ ਵਾਈਜ਼, ਸਟੋਰੀ ਹੁਣ ਜਿੱਦਾਂ ਰੀਅਲ ਇੰਸੀਡੈਂਟਸ 'ਤੇ ਆਧਾਰਿਤ ਆ, ਪਰ ਜਦੋਂ ਕੋਈ ਫਿਲਮ ਆਉਂਦੀ ਹੁੰਦੀ ਆ ਉਹਦੇ ਵਿੱਚ ਕੁਝ ਨਾ ਕੁਝ ਮਨਘੜਤ ਚੀਜ਼ਾਂ ਐਡ ਜ਼ਰੂਰ ਕੀਤੀਆਂ ਜਾਂਦੀਆਂ, ਇੱਕ ਫਿਲਮ ਦਾ ਤੜਕਾ ਲਾਉਣ ਲਈ, ਫਿਲਮ ਜ਼ਿਆਦਾ ਵਿਊਜ਼ ਲਿਆਉਣ ਲਈ, TRP ਜ਼ਿਆਦਾ ਹਾਈ ਕਰਨ ਦੇ ਲਈ। ਸਾਰਾ ਕੁਛ ਉਹਦੇ ਵਿੱਚ ਸੱਚ ਨਹੀਂ ਹੁੰਦਾ, ਪਰ ਇਹ ਦੇਖਦੇ ਹਾਂ ਫਿਲਮ ਕਿੰਨੀ ਕੁ ਜਿਹੜੀ ਖਰੀ ਉਤਰਦੀ ਹੈ ਲੋਕਾਂ ਦੀਆਂ ਉਮੀਦਾਂ 'ਤੇ। ਅਤੇ ਬਟ ਮੇਰੇ ਖਿਆਲ ਪਾਕਿਸਤਾਨ ਜਿਹੜੀ ਫਿਲਮ ਇੰਡਸਟਰੀ ਹੈ ਨਾ, ਉਹ ਬਹੁਤ ਹਜੇ ਗਰੋ ਕਰਨਾ ਬਾਕੀ ਆ, ਉਹਨੂੰ ਹਜੇ ਉਹ ਉਸ ਲੈਵਲ ਦੀ ਹੈ ਨਹੀਂ ਹੈ। ਮੇਰੇ ਖਿਆਲ ਪਾਕਿਸਤਾਨ ਦੀ ਫਿਲਮ ਇੰਡਸਟਰੀ ਨਾਲੋਂ ਜ਼ਿਆਦਾ ਇੰਡੀਅਨ ਪੰਜਾਬ ਦੀ ਫਿਲਮ ਇੰਡਸਟਰੀ ਜ਼ਿਆਦਾ ਜਿਹੜੀ ਗਰੋ ਕਰ ਚੁੱਕੀ ਆ ਆਲਰੇਡੀ, ਠੀਕ ਹੈ। ਸਾਡੇ ਪੰਜਾਬ ਵਿੱਚ ਹਰ ਮਹੀਨੇ ਦੇ ਵਿੱਚ ਘੱਟੋ ਘੱਟ 12 ਤੋਂ 15 ਫਿਲਮਾਂ ਬਣ ਜਾਂਦੀਆਂ, ਪਰ ਪਾਕਿਸਤਾਨ ਦੇ ਵਿੱਚ ਪੂਰੇ ਸਾਲ ਦੇ ਵਿੱਚ 12 ਤੋਂ 15 ਫਿਲਮਾਂ ਨਹੀਂ ਬਣਦੀਆਂ। ਸੋ ਉਹ ਕਿਉਂਕਿ ਉਹਨਾਂ ਦਾ ਮੇਨ ਫੋਕਸ ਮੇਰੇ ਖਿਆਲ ਪਾਕਿਸਤਾਨੀ ਡਰਾਮਾ 'ਤੇ ਹੀ ਹੈ। ਬਟ ਆਈ ਥਿੰਕ ਉਹਨਾਂ ਨੂੰ, ਤੁਹਾਨੂੰ ਜਿਹੜਾ ਚਾਹੀਦਾ, ਜਿੰਨੇ ਵੀ ਫਿਲਮ ਮੇਕਰਸ ਆ, ਸਭ ਨੂੰ ਇਸ ਫਿਲਮ ਇੰਡਸਟਰੀ ਵੱਲ ਵੀ ਥੋੜ੍ਹਾ ਫੋਕਸ ਕਰਨ ਦੀ ਲੋੜ ਆ, ਤਾਂ ਜੋ ਇਸ ਵਾਈਡ ਏਰੀਆ ਮਤਲਬ ਕਿ ਵਾਈਡ ਰੇਂਜ ਵਿੱਚ ਜਿਹੜੀ ਇੱਕ ਵੱਡੇ ਪਰਦੇ ਦੀ ਜਿਹੜਾ ਤੁਹਾਡਾ ਸਿਨੇਮਾ ਉਹ ਵੀ ਅੱਗੇ ਆ ਸਕੇ, ਹੈ ਨਾ। ਕਿਉਂਕਿ ਪਾਕਿਸਤਾਨੀਆਂ 'ਚ ਟੈਲੈਂਟ ਵਾਕਈ ਬਹੁਤ ਆ, ਅਤੇ ਉਹਨਾਂ ਨੂੰ ਚਾਹੀਦਾ ਕਿ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣ, ਇੱਦਾਂ ਦੇ ਟੋਪਿਕਸ ਨੂੰ ਅੱਗੇ ਲੈ ਕੇ ਆਉਣ, ਰੀਅਲ ਈਵੈਂਟ ਬੇਸਡ ਹੋਣ, ਜਾਂ ਫਿਰ ਸਟੋਰੀ ਜਾਂ ਫਨੀ ਹੋਵੇ, ਜਾਂ ਯੂਨੋ ਅੱਜ ਕੱਲ੍ਹ ਡਰਾਮਾ ਬੇਸਡ ਬਹੁਤ ਆ ਰਹੀਆਂ, ਜਾਂ ਸਾਇੰਸ ਫਿਕਸ਼ਨ ਤਾਂ ਵੈਸੇ ਇੰਡੀਆ ਵਾਲੇ ਵੀ ਨਹੀਂ ਚੱਜ ਤਰ੍ਹਾਂ ਬਣਾ ਪਾਏ, ਬਟ ਪਾਕਿਸਤਾਨ ਵਾਲਿਆਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਐਂਡ ਤੁਹਾਡੀ ਇੱਕ ਮੌਲਾ ਜੱਟ ਫਿਲਮ ਆ ਰਹੀ ਸੀ, ਉਹ ਵਿੱਚੇ ਰਹਿ ਗਈ ਯਾਰ, ਉਹਦੇ ਇੰਨੇ ਜ਼ਬਰਦਸਤ ਉਹਦੇ VFX ਸੀ, ਆਪਾਂ ਉਹਦਾ ਰਿਵਿਊ ਵੀ ਕੀਤਾ ਸੀ, ਪਰ ਉਹ ਵਿੱਚੇ ਰਹਿ ਗਈ, ਤੋਂ ਮਤਲਬ ਕਿ ਪ੍ਰੋਡਿਊਸਰਸ ਦੇ ਆਪਸੀ ਝਗੜਿਆਂ ਦੇ ਕਰਕੇ ਹੀ ਉਹ ਫਿਲਮ ਰਿਲੀਜ਼ ਨਹੀਂ ਹੋ ਪਾਈ। ਕਿਸੇ ਨੂੰ ਉਹਦੇ ਬਾਰੇ ਨੌਲੇਜ ਦਾ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਸਟਾਰਟਿੰਗ 'ਚ ਜਿਹੜਾ ਆਪਾਂ ਚੈਨਲ ਸ਼ੁਰੂ ਕੀਤਾ ਸੀ, ਫਿਲਮਾਂ ਦੇ ਰਿਐਕਸ਼ਨ ਤੋਂ ਹੀ ਸ਼ੁਰੂ ਕੀਤਾ ਸੀ, ਪਰ ਤੁਹਾਡੀਆਂ ਫਿਲਮਾਂ ਹੋਣੀਆਂ ਹੀ ਬੰਦ ਹੋ ਗਈਆਂ। ਸੋ ਇਹ ਵੀਡੀਓ ਤੁਹਾਨੂੰ
ਕਿੱਦਾਂ ਲੱਗੀ ਨੀਚੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ ਆਪਣੇ ਚੈਨਲ ਨੂੰ ਮੈਂ ਮਿਲਦਾ ਤੁਹਾਨੂੰ ਕਿਸੇ ਹੋਰ ਵੀਡੀਓ ਤਦ ਤੱਕ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਅਤੇ ਚੱਕੀ ਰੱਖੋ ਇੱਦਾਂ ਹੀ ਕੰਮ।